इस तरह ही दीवे दा दीवे नूं असीं इह नहीं कहिंदे बुझा दिओ की कहिंदा वधा दिओ वधा दिओ दा मतलब भी बुझा दिओ यानी ऑफ कर दिओ लाइट नूं ये कर दिओ इस तरीके नाल वड्डा नाम ही जिहड़ा है मतलब है खत्म और नंदा चीज जिहड़ी है उजाला जितना तुसी अंदर अपनी आत्मा नूं सूक्ष्म करोगे नन्ना करोगे उतने ही तुसी अंदर रोशन होवोगे ज्यादा और जितना तुसी अपने आप नूं हंकार च लियावोगे अंदरों बाहरों दोवें पासों नेरा ही नेरा हो जाएगा। कहिंदे ने सुखमनी जे ज्यू मंदर को थामे थम त्यों गुरु का शब्द मन अस्थमन जो प्राणी नाव चढ़ तरे सेवक गुरु चरण लगत निस्तरे। गुरु दे चरणा दे विच जुड़ के वो जीव पार चला जाता है। किस तरह जिस तरह पत्थर जड़े ने अगर नाव दे विच रखे जान तो नदी पार मिला लै जाता है, अदरवाइज पत्थर जे सुट्टो नदी तो डुब जाते हैं, लेकिन छोटा जिहा तिनका जड़ा है पानी च अपने आप तैर के किधर तक किधर पहुँच जाता है। इसके छोटा हो जिन्ना छोटे होवांगे शरीर नाल छोटे नहीं मन नाल छोटे आत्मा आप उतनी सूक्ष्म होएगी और उतनी उपर नूं चढ़ाई करेगी। असी ते अगर देखा जाए बिहेवियर दे विच हुण किन्ना सत्संग भी तुसीं सुन लो कर जाओगे सब विसर जाएगा उहो मैं अगे आ जाएगी। बच्चे अगों बोलते ने माँ बाप नूं बोलना पैंदा विच ये सारा एक काल दा सारा संसार है। ये जितना संसार है काल दी रचना है। इत्थे जे सच दी चीज़ अगर दसी भी जाती है तो क्षण मात्र जीव दे अंदर असर करती है उसके बाद फिर काल दा अपना प्रभाव आ जाता है। जिस तरह असी अखां ने अपने आप चमकते पे हैं पता लगता भी है कोई कोशिश हो रही है साह जिहड़ा अपने आप लै रहे हैं कोई कोशिश हो रही है साह लैन लगे। इस तरह सहज अवस्था बना लो अपने आप की प्रैक्टिकल लाइफ के विच भी जेड़े जे गुण सतगुरु सत्संग दसते ने वह साढ़े अंदर उस तरह ही आ जाए जिमें असी अखा चपकते हैं जिमें सह लें और ताकि सानू पता ही ना लगे भी असी अहंकार करना है या वह होने सहज अवस्था ही आ जाओ यानी अपने स्वभाव को 24 घंटे नॉर्मल उस तरीके नाल रखो नीवापन क्योंकि जिहड़ा परम अर्थ तुहाडे कोल है जिहड़ा महाराज ने नाम दिता है और अभ्यास करने का तरीका दसिया है उस नूं अपनी मकसद बनाओ उसके बारे सोचो। अगर तुहाडे कोल कोई काम नहीं तो तुसी सतगुर का ध्यान करो साउंड नूं सुनो लेटे सुनो बैठे सुनो उठे सुनो याद करो उन्हां नूं। कोई जरूरी नहीं भी सतगुरु नूं याद करने वास्ते टाइम चाहिए हसेंद्या खवेंद्या पवेंद्या विचे होवे मुक्त। मुक्ति किनू कहिंदे ने मुक्ति उन्हों नहीं कहिंदे भी संसार छड़ के चले जाओ जंगलों जाके बैठ जाओ उत्थे जाके भजन करो तो उत्थे मुक्ति नहीं है मुक्ति तुहाडे अंदर ही है। जिन्नी देर तक तुसी अपने मन नाल त्याग नहीं करोगे मोह माया दा संसार तुसी रोटी भी खानी है पानी भी पीना है पैसे भी कमाने ने लेकिन जे उन्हां नाल जुड़े रहोगे तो फिर तुसी मुक्त कित्थों। मुक्त का मतलब भी बंधन ना समझो अपने आप। अगर पैसे के बारे चिंता करते रहे तो नैचुरली बंधन है। अगर बच्चे के बारे दिन रात सोचते रहे तो वह बंधन है अदरवाइज बंधन नहीं है। अगर असी सहज अवस्था चढ़ने अपने कर्म नूं करते हैं अपनी ड्यूटियां पूरियां करते पे हैं और अपना मन साडा दूसरे पासे है परमार्थ वल तो वह बंधन नहीं है। सानू बंधन उत्थे है जिथे हर वेल चिंता करते हैं। जब पैसा है साडे वास्ते गुजारे करन वास्ते तो बंधन तद बन जाता है जे होर दी इच्छा करिए होर आवे होर आवे होर आवे ये बंधन है। इस करके संसार बंधी है संसार के प्रति जिहड़ा साडा मोह है वह बंधन है उस मोह नूं खत्म करना है। असी जिहड़ी है सादगी और उसका सानू कोई डर नहीं कोई चुरा के नहीं ले जा सकता साडे कोल कोई कुछ नहीं कर सकता। तुलसीदास जी बड़ी भजन बंदगी करते सी राम इष्ट सी उन्हां दा उन्हां दी भगती उन्हां दा प्यार कहिंदे ने इन्ना सी कि एक बारी किसी ने दर्शन किया कि राम और लक्ष्मण उन्हां दी कुटिया दे बार पहरा दे रहे ने वो नहान गए सी
ਉਹਨਾਂ ਦਾ ਪਿਆਰ ਇਤਨਾ ਸੀ ਜਦ ਕਿਸੇ ਨੇ ਦੱਸਿਆ ਜੀ ਅਸੀਂ ਤਾਂ ਐਂ ਦੇਖਿਆ ਤੇ ਖੁਸ਼ੀ ਤੇ ਹੋਈ ਲੇਕਿਨ ਇੱਕ ਚਿੰਤਾ ਇਹ ਵੀ ਲੱਗ ਗਈ ਕਿ ਇਹ ਤੇ ਮੈਂ ਤਕਲੀਫ ਦੇ ਰਿਹਾ ਆਪਣੇ ਗੁਰੂ ਵੀ ਉਹ ਮੇਰੇ ਸਥਾਨ ਦਾ ਪਹਿਰਾ ਦੇ ਰਹੇ ਉਹ ਲਿਖਦੇ ਪਏ ਸੀ ਘੱਟ ਰਮਾਇਣ ਔਰ ਉਹ ਘੱਟ ਰਮਾਇਣ ਜਿਹੜੀ ਸੀ ਇੱਕ ਬੜੀ ਰੂਹਾਨੀ ਚੀਜ਼ ਸੀ ਪੂਰੇ ਕਰਮ ਕਾਂਡ ਦਾ ਖਤਮ ਕਰਨ ਵਾਸਤੇ ਉਹ ਬਣਾ ਰਹੇ ਸੀ ਕਿਤਾਬ ਫਿਰ ਅੱਗੇ ਜਾ ਕੇ ਕਿਧਰੇ ਬਹੁਤ ਜ਼ਿਆਦਾ ਮੁਖਾਲਫਤ ਹੋਈ ਔਰ ਉਹਨਾਂ ਨੇ ਅੰਦਰੋਂ ਆਵਾਜ਼ ਦਿੱਤੀ ਵੀ ਇਸ ਵਕਤ ਨਹੀਂ ਹੈ ਇਸ ਵੇਲੇ ਘੱਟ ਰਮਾਇਣ ਲਿਖਣ ਦਾ ਉਹਨਾਂ ਨੇ ਉਸਦੇ ਬਦਲੇ ਫਿਰ ਰਾਮ ਔਰ ਸੀਤਾ ਦੀ ਰਮਾਇਣ ਲਿਖ ਦਿੱਤੀ ਚੀਜ਼ਾਂ ਉਸ ਤਰ੍ਹਾਂ ਹੀ ਲਿਖੀਆਂ ਬਣਾ ਕੇ ਲੇਕਿਨ ਅਸੀਂ ਇਹੀ ਸਮਝਿਆ ਸੀਤਾ ਹੈ ਰਾਮ ਹੈ ਸ਼ਬਦ ਨੂੰ ਰਾਮ ਬਣਾ ਲਿਆ ਸੀਤਾ ਨੂੰ ਸੁਰਤ ਬਣਾ ਲਿਆ ਇਸ ਤਰ੍ਹਾਂ ਕਰਕੇ ਸੋ ਇਸ ਵਾਸਤੇ ਕਿਹਾ ਜਾਂਦਾ ਹੈ ਕਿ ਇਨਸਾਨ ਨੂੰ ਬੜਾ ਨਹੀਂ ਹੋਣਾ ਚਾਹੀਦਾ ਗਰੀਬੀ ਇਖਤਿਆਰ ਕਰਨੀ ਚਾਹੀਦੀ ਗਰੀਬੀ ਦੋ ਕਿਸਮ ਦੀ ਹੁੰਦੀ ਇੱਕ ਤਾਂ ਸੁਭਾਅ 'ਚ ਗਰੀਬੀ ਔਰ ਇੱਕ ਓਨਾ ਹੀ ਹੋਣਾ ਜਿਹੜਾ ਕਿ ਆ ਜੇ ਤੁਹਾਡੇ ਕੋਲ ਕਰੋੜਾਂ ਰੁਪਏ ਘਰ ਦੇ ਵਿੱਚ ਆ ਜਾਣ ਤਾਂ ਤੁਹਾਨੂੰ ਸਾਰੀ ਰਾਤ ਨੀਂਦ ਹੀ ਨਹੀਂ ਆਉਂਦੀ ਵੀ ਇਹਨੂੰ ਮੈਂ ਕਿੱਥੇ ਰੱਖਾਂ ਕਿੱਥੇ ਲੁਕਾਵਾਂ ਜਿਹੜੀ ਵਾਈਟ ਮਨੀ ਹੋਏਗੀ ਉਸਦੀ ਤੁਹਾਨੂੰ ਚਿੰਤਾ ਨਹੀਂ ਹੋਏਗੀ ਉਹ ਤਾਂ ਹਿਸਾਬ ਕਿਤਾਬ ਬੈਂਕ 'ਚ ਸਿੱਧਾ ਗਿਆ ਹੈ ਇੰਨੇ ਮੈਨੂੰ ਚੈੱਕ ਆਏ ਇੰਨੇ ਮੈਂ ਜਮ੍ਹਾਂ ਕਰਾਏ ਇੰਨੇ ਮੈਂ ਕੱਢੇ ਅਤੇ ਜੇ ਤੁਹਾਡੀ ਇਨਕਮ ਤੋਂ ਜ਼ਿਆਦਾ ਪੈਸਾ ਹੈ ਤੁਹਾਡੇ ਘਰ ਦੇ ਅੰਦਰ ਦੱਬਿਆ ਆ ਡਰ ਉਸਦਾ ਪਿਆ ਰਹੇਗਾ ਔਰ ਸਾਧੂ ਦੇਖੋ ਕੋਈ ਡਰ ਨਹੀਂ ਮਾਰਕੰਡੇ ਰਿਸ਼ੀ ਸੀ ਉਹ ਕਹਿੰਦੇ ਤਿੰਨ ਸਮਾਨ ਉਹਨਾਂ ਨੇ ਇੱਥੇ ਵਾਲਾਂ ਦੇ ਵਿੱਚ ਇੱਕ ਤੀਲਾ ਰੱਖਿਆ ਸੀ ਕਹਿੰਦੇ ਵੀ ਤੂੰ ਆਪਣੀ ਚੋਈ ਕਿਉਂ ਨਹੀਂ ਬਣਾਉਂਦਾ ਕਹਿੰਦਾ ਜੇ ਮੈਨੂੰ ਤੁਸੀਂ ਯਕੀਨ ਦਿਲਾਓ ਵੀ ਮੈਂ ਜ਼ਿੰਦਗੀ ਦੇ ਵਿੱਚ ਰਹਿਣਾ ਹੈ ਫਿਰ ਮੈਂ ਝੌਂਪੜੀ ਬਣਾਉਣ ਦੀ ਜ਼ਰੂਰਤ ਹੀ ਨਹੀਂ ਝੌਂਪੜੀ ਇਸ ਤਰ੍ਹਾਂ ਸਾਧੂ ਸੰਤ ਜਿਹੜੇ ਉਹ ਨਹੀਂ ਡਰਦੇ ਵੀ ਸਾਡੀ ਚੋਰੀ ਹੋ ਜਾਵੇ ਉਹਨਾਂ ਕੋਲ ਤਾਂ ਜੇ ਮਾਲਕ ਦਿੰਦਾ ਉਹ ਖਾ ਲੈਂਦੇ ਨੇ ਪੀ ਲੈਂਦੇ ਨੇ ਆਪਣੀ ਮਸਤ ਹੋ ਕੇ ਸੌਂ ਜਾਂਦੇ ਨੇ ਵੱਡੇ ਲੋਕ ਜਿਹੜੇ ਨੇ ਡਰ ਇਹਨਾਂ ਨੂੰ ਰਹਿੰਦਾ ਹੈ ਕਦੀ ਤਾਂ ਪੈਸੇ ਆਪਣੇ ਇਕੱਠੇ ਕਰਕੇ ਟਾਟਾ ਸੂਮੋ ਚੀਜ਼ਾਂ ਦੇ ਵਿੱਚ ਲੁਕਾ ਕੇ ਰੱਖੇ ਦਬ ਦਬ ਕੇ ਤਾਂ ਕਿ ਪਤਾ ਨਾ ਲੱਗੇ ਕਿਸੇ ਨੂੰ ਵੀ ਪੈਸਾ ਕਮਰੇ 'ਚ ਆਉਣਾ ਕਾਰ ਦੇ ਬਾਹਰ ਖੜੀਏ ਕਾਰ 'ਚ ਪੈਸਾ ਕਿਸ ਤਰ੍ਹਾਂ ਹੋ ਸਕਦਾ ਇਹ 200 ਤਰੀਕੇ ਅਪਣਾਉਂਦੇ ਨੇ ਅਤੇ ਅਗਰ ਜਿਹੜਾ ਆਦਮੀ ਨਿਸ਼ਚਿੰਤ ਰਹਿੰਦਾ ਪਿਆ ਖਾਂਦਾ ਹੈ ਕਮਾਉਂਦਾ ਹੈ ਉਸਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ ਹੈ ਕੋਈ ਭੈ ਇਸੇ ਤਰ੍ਹਾਂ ਹੀ ਸਭਾ ਦੇ ਵਿੱਚ ਅਗਰ ਗਰੀਬੀ ਹੈ ਤਾਂ ਮਾਲਕ ਹਮੇਸ਼ਾ ਉਸ ਜੀਵ ਦੇ ਅੰਗ ਸੰਗ ਹੈ ਔਰ ਉਸਦੀ ਮਦਦ ਕਰਦਾ ਹੈ ਸਾਡੀ ਆਤਮਾ ਇਹ ਮਨ ਜਿਹੜਾ ਹੈ ਇਹ ਵਾਸਨਾਵਾਂ ਦਾ ਆਸ਼ਿਕ ਹੈ ਵਾਸਨਾਵਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਤਰ੍ਹਾਂ ਤਰ੍ਹਾਂ ਦੀਆਂ ਇਹ ਵਾਸਨਾਵਾਂ ਨੇ ਸਾਡੀ ਆਤਮਾ ਦੇ ਉੱਤੇ ਮਿੱਟੀ ਜਮਾ ਦਿੱਤੀ ਹੈ ਔਰ ਮਾਲਕ ਤਾਂ ਸੱਚਾ ਤੁਹਾਡੇ ਅੰਦਰ ਹੀ ਹੈ ਬਾਹਰ ਨਹੀਂ ਹੈ ਕਿਧਰੇ ਉਹ ਸ਼ਕਤੀ ਅੰਦਰ ਹੀ ਹੈ ਹੁਣ ਜਿੰਨੀ ਦਿੱਕ ਨੇ ਮਿੱਟੀ ਜਿਹੜੀ ਸ਼ੀਸ਼ੇ ਦੇ ਉੱਤੇ ਲੱਗੀ ਹੈ ਤੁਹਾਨੂੰ ਆਪਣਾ ਮੂੰਹ ਨਹੀਂ ਦਿਸਦਾ ਉਸਨੂੰ ਸਾਫ਼ ਨਹੀਂ ਕਰੋਗੇ ਓਨੀ ਦੇਰ ਤੱਕ ਤੁਸੀਂ ਦੇਖ ਨਹੀਂ ਸਕਦੇ ਵੀ ਤੁਸੀਂ ਗੋਰੇ ਹੋ ਕਾਲੇ ਹੋ ਸੋਹਣੇ ਹੋ ਜਾਂ ਬਦਸੂਰਤ ਹੋ ਇਸ ਤਰ੍ਹਾਂ ਹੀ ਆਤਮਾ ਦਾ ਰੂਪ ਆਤਮਾ ਦੇ ਦਰਸ਼ਨ ਤੁਸੀਂ ਵੀ ਸਾਡੀ ਆਤਮਾ ਜਿਹੜੀ ਹੈ ਕਿਆ ਇਹ ਮਿੱਟੀ ਨਾਲ ਸਨੀ ਹੋਈ ਹੈ ਅਤੇ ਅਸੀਂ ਮਾਲਕ ਦੇ ਦਰਸ਼ਨ ਕਿਵੇਂ ਕਰ ਲਾਂਗੇ ਉਸ ਦਰਸ਼ਨ ਦੇ ਵਾਸਤੇ ਇਸ ਆਤਮਾ ਨੂੰ ਸਤਸੰਗ ਵਿੱਚ ਧੋਤਾ ਜਾਂਦਾ ਹੈ ਔਰ ਉਸਕੋ ਉਹਨੂੰ ਲਿਸ਼ਕਾਇਆ ਜਾਂਦਾ ਹੈ ਔਰ ਜੀਵਾਂ ਨੂੰ ਦੱਸਿਆ ਜਾਂਦਾ ਵੀ ਇਹ ਇਹ ਤਰੀਕੇ ਦੀਆਂ ਮੈਲਾਂ ਉਹਦੇ ਉੱਤੇ ਨਾ ਚਾੜ ਫਿਰ ਦੇਖ ਤੂੰ ਮਾਲਕ ਸੱਚਾ ਤੈਨੂੰ ਆਪ ਦੇ ਤੂੰ ਆਪ ਹੀ ਮਨ ਤੂੰ ਜੋਤੀ ਸਰੂਪ ਹੈ ਆਪਣਾ ਮੂਲ ਪਹਿਚਾਣ ਤੂੰ ਪਹਿਲਾਂ ਆਪਣੇ ਆਪ ਦੀ ਪਹਿਚਾਣ ਤੇ ਕਰ ਵੀ ਤੇਰੇ ਅੰਦਰ ਕਿਹੜੇ ਦੁਸ਼ਮਣ ਨੇ ਔਰ ਕਿਹੜੇ ਤੇਰੇ ਮਿੱਤਰ ਨੇ ਔਰ ਉਸ ਦੇ ਮੁਤਾਬਕ ਤੂੰ ਆਪਣੇ ਸਤਿਗੁਰ ਦੀ ਹਿਦਾਇਤ ਦੇ ਮੁਤਾਬਕ ਚੱਲ ਔਰ ਨਿਰਾ ਇਸ ਤਰ੍ਹਾਂ ਨਹੀਂ ਹੁੰਦਾ ਵੀ ਭਜਨ ਹੀ ਕਰੀ ਜਾਓ ਭਜਨ ਹੀ ਕਰੀ ਜਾਓ ਬਸ ਜੀ ਅਸੀਂ ਤਾਂ ਰੋਜ਼ ਭਜਨ ਕਰਨੇ ਹਾਂ ਲੇਕਿਨ ਥੋੜ੍ਹੀ ਦੇਰ ਦੇ ਬਾਅਦ ਭਜਨ ਤੋਂ ਉੱਠ ਕੇ ਤੁਸੀਂ ਆਪਣੇ ਘਰ ਦੇ ਮੈਂਬਰਾਂ ਨਾਲ ਲੜਾਈ ਕਰਨੀ ਸ਼ੁਰੂ ਕਰ ਦਿੰਦੇ ਉਹ ਭਜਨ ਨਹੀਂ ਹੈ ਭਜਨ ਉਹ ਹੈ ਜਿਹੜਾ ਸਹੀ ਮੈਨੇਜ ਕਰਕੇ ਔਰ ਉਸਦੇ ਬਾਅਦ ਸ਼ਾਂਤੀ ਨਾਲ ਵਰਤਾਵ ਕਰੋ ਸਾਰਿਆਂ ਨਾਲ ਸਭ ਨਾਲ ਸ਼ਾਂਤੀ 'ਚ ਰਹੋ ਜਿਹੜੇ ਸਤਸੰਗੀ ਕਲੇਸ਼ ਪਾਉਂਦੇ ਨੇ ਆਪਣੇ ਘਰ ਦੇ ਵਿੱਚ ਔਰ ਕ੍ਰੋਧ ਦੇ ਵਿੱਚ ਕ੍ਰੋਧ ਦਾ ਰੂਪ ਦਿਖਾਉਂਦੇ ਨੇ ਉਹ ਕੋਈ ਫਾਇਦਾ ਨਹੀਂ ਉਹ ਸਤਸੰਗੀ ਬਣਨ ਦਾ ਸਤਸੰਗੀ ਤਦ ਹੈ ਜੋ ਆਪਣੇ ਘਰ 'ਚ ਵੀ ਬੈਲੈਂਸ ਰੱਖਣ ਸ਼ਾਂਤੀ ਰੱਖਣ ਸਭ ਨਾਲ ਬਣਾ ਕੇ ਰੱਖਣ ਅਗਰ ਕਿਸੇ ਨਾਲ ਕੋਈ ਕਿਸੇ ਦਾ ਸੁਭਾਅ ਠੀਕ ਨਹੀਂ
ਉਹਦੇ ਨਾਲ ਵੀ ਬਣਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਉਹਦੇ ਨਾਲ ਬਣਾਉਣ ਵਾਸਤੇ ਕੀ ਕਰਨਾ ਪੈਂਦਾ ਹੈ? ਅਗਰ ਫਰਜ਼ ਕਰੋ ਇੱਕ ਆਦਮੀ ਬੜਾ ਕ੍ਰੋਧ ਕਰਦਾ ਹੈ, ਉਹ ਕ੍ਰੋਧ ਵਿੱਚ ਹੀ ਗੱਲ ਕਰਦਾ ਹੈ, ਕ੍ਰੋਧ ਵਿੱਚ ਹੀ ਰੋਟੀ ਖਾਂਦਾ, ਕ੍ਰੋਧ ਵਿੱਚ ਹੀ ਪਾਣੀ ਪੀਂਦਾ, ਕ੍ਰੋਧ ਵਿੱਚ ਹੀ ਕਰਦਾ, ਉਹ ਸਿੱਧਾ ਕਾਲ ਦਾ ਰੂਪ ਹੈ। ਹੁਣ ਸ਼ਰੀਫ ਆਦਮੀ ਨਾਲ ਤਾਂ ਸਾਰੇ ਨਿਭਾ ਲੈਣਗੇ, ਉਹ ਕਾਲ ਦੇ ਰੂਪ ਨਾਲ ਤੁਸੀਂ ਕਿਵੇਂ ਨਿਭਾਓਗੇ? ਮਿਠਾਸ ਨਾਲ, ਸਾਦਗੀ ਨਾਲ, ਪਿਆਰ ਦੇ ਨਾਲ। ਕਿਉਂਕਿ ਅਗਰ ਅਗਨੀ ਜਲ ਰਹੀ ਹੈ ਤਾਂ ਤੁਸੀਂ ਘੀ ਤਾਂ ਨਹੀਂ ਪਾਉਣਾ ਉਹਦੇ 'ਚ, ਘੀ ਪਾਓਗੇ ਅੱਗ ਹੋਰ ਬਲ ਜਾਏਗੀ। ਅਗਰ ਤੁਸੀਂ ਪਾਣੀ ਪਾਓਗੇ ਤਾਂ ਉਹ ਅੱਗ ਠੰਡੀ ਹੋਣੀ ਸ਼ੁਰੂ ਹੋ ਜਾਏਗੀ। ਲੇਕਿਨ ਆਪਣੇ ਦਿਮਾਗ ਦਾ ਬੈਲੈਂਸ ਰੱਖਣਾ ਪਏਗਾ। ਅਗਰ ਤੁਸੀਂ ਇਹ ਸੋਚ ਲਓ ਇਹਨੇ ਮੈਨੂੰ ਇਹ ਕਿਵੇਂ ਕਹਿ ਦਿੱਤਾ, ਫਿਰ ਤੁਸੀਂ ਉਹਦਾ ਡਾਕਟਰ ਨਹੀਂ ਬਣ ਸਕਦੇ। ਤੁਸੀਂ ਮਿਠਾਸ ਹੀ ਡਾਕਟਰ ਬਣੋ। ਤੁਸੀਂ ਇਹ ਭੁੱਲ ਜਾਓ ਵੀ ਤੁਹਾਡੀ ਬੇਇੱਜ਼ਤੀ ਕੀਤੀ ਕਿਸੇ ਨੇ, ਇਹ ਭੁੱਲਣਾ ਪਏਗਾ ਤੁਹਾਨੂੰ। ਤੁਸੀਂ ਪਿਆਰ ਦੇ ਨਾਲ ਉਸਨੂੰ ਮੋਲਡ ਕਰੋ, ਐਸਾ ਯੁਕਤੀ ਨਾਲ ਮੋਲਡ ਕਰੋ, ਉਹ ਕ੍ਰੋਧ ਵਾਲਾ ਆਦਮੀ ਵੀ ਤੁਹਾਨੂੰ ਪਿਆਰ ਕਰਨ ਲੱਗ ਪਏਗਾ, ਉਹ ਠੰਡਾ ਹੋ ਜਾਏ। ਲੇਕਿਨ ਉਹਦੇ ਵਾਸਤੇ ਦਿਮਾਗ ਦੀ ਜ਼ਰੂਰਤ ਹੈ। ਅਗਰ ਇੱਕ ਬੋਲਦਾ, ਦੂਜਾ ਦੋ ਸੁਣਾਉਂਦਾ, ਅੱਗੋ ਤੀਜਾ, ਜਿਹਨੂੰ ਕ੍ਰੋਧ ਦਾ ਐਲੀਮੈਂਟ ਅੱਗੇ ਹੀ ਬਹੁਤ ਜ਼ਿਆਦਾ ਹੈ, ਉਹ ਤਾਂ ਫਿਰ ਪਵਕ ਹੋਏਗਾ, ਉਹ ਇੱਥੋਂ ਤੱਕ ਵਿਨਾਸ਼ ਦੇ ਰੂਪ ਦੇ ਵਿੱਚ ਆ ਜਾਂਦਾ ਹੈ। ਉਸਦਾ ਮੈਂਟਲ ਬੈਲੈਂਸ ਵਿਗੜ ਜਾਂਦਾ ਹੈ, ਉਹ ਕੁਛ ਵੀ ਕਰ ਸਕਦਾ ਹੈ, ਉਹਦੀ ਆਪਣੀ ਹੀ ਨਾੜੀ ਫਟ ਜਾਂਦੀ ਹੈ ਦਿਮਾਗ ਦੀ। ਇਸ ਕਰਕੇ ਅਗਨੀ ਦੇ ਉੱਤੇ ਪਾਣੀ ਪਾਇਆ ਜਾਂਦਾ ਹੈ, ਨਾ ਕਿ ਘੀ ਪਾ ਕੇ ਉਸਨੂੰ ਹੋਰ ਤੇਜ਼ ਕਰਨਾ। ਠੰਡੇ ਬੰਦੇ ਨਾਲ ਤਾਂ ਸਾਰੇ ਮਿਲਾ ਲੈ ਮਿਲ ਜਾਂਦੇ ਨੇ, ਲੇਕਿਨ ਗਰਮ ਬੰਦੇ ਨਾਲ ਮਿਲ ਕੇ ਦਿਖਾਓ ਤੁਸੀਂ। ਉਹ ਤਦ ਹੋਏਗਾ ਜੇ ਤੁਹਾਡਾ ਆਪਣਾ ਅਮਲੀ ਜਾਮਾ ਉੱਚਾ ਹੋਏਗਾ, ਤੁਹਾਡੇ ਅੰਦਰ ਆਪ ਵਿਲ ਪਾਵਰ ਹੋਏਗੀ ਜ਼ਿਆਦਾ, ਤਦ ਤੁਸੀਂ ਉਸਨੂੰ ਗਾਈਡ ਕਰ ਦਿਓ। ਹੁਣ ਮੈਨੂੰ ਕਈ ਸਤਸੰਗੀਆਂ ਨੇ ਕਹਿੰਦੇ ਸਾਡੇ ਘਰ ਜਨਾਨੀ ਬੜਾ ਕਲੇਸ਼ ਪਾਉਂਦੀ ਹੈ, ਸਾਡੇ ਘਰ ਫਲਾਣਾ ਹੁੰਦਾ, ਟੀਂਗ ਹੁੰਦਾ, ਲੇਕਿਨ ਉਹ ਪ੍ਰੋਬਲਮ ਇਸ ਤਰ੍ਹਾਂ ਹੱਲ ਨਹੀਂ ਹੁੰਦੀ। ਉਹ ਹੱਲ ਹੋਏਗੀ ਪਹਿਲਾਂ ਆਪਣੇ ਆਪ ਨੂੰ ਮਾਰੋ, ਔਰ ਫਿਰ ਉਸਦੇ ਉੱਤੇ ਪਾਣੀ ਪਾਓ ਗਿਆਨ ਦਾ, ਫਿਰ ਇਹ ਠੀਕ ਹੋਏਗੀ। ਇਸ ਕਰਕੇ ਦੀਨਤਾ ਹਰ ਹਾਲ ਵਿੱਚ ਬੜੀ ਅੱਛੀ ਹੈ, ਔਰ ਦੀਨਤਾ ਦੇ ਨਾਲ ਘਰ ਬਣਦੇ ਨੇ, ਔਰ ਜਿੱਥੇ ਅਗਰ ਅਗਨੀ ਹੀ ਅਗਨੀ ਹੋਵੇ ਉੱਥੇ ਘਰ ਬਰਬਾਦ ਹੋ ਜਾਂਦਾ। ਔਰ ਇਸੇ ਤਰ੍ਹਾਂ ਪਰਮਾਰਥ ਦਾ ਰਸਤਾ, ਪਰਮਾਰਥ ਦੇ ਰਸਤੇ ਹੀ ਕਹਿੰਦੇ ਹਰੀ ਹਰ ਖਾਂਡ ਰੇਤ ਮੇ ਬਿਖਰੀ ਹਸਤੀ ਚੁਗੀ ਨਾ ਜਾਏ, ਕਹੇ ਕਬੀਰ ਭਲੀ ਬੁਝਾਈ ਚੀਟੀ ਹੋ ਕੇ ਖਾਈ। ਇਤਨੀ ਰੇਤ ਚ ਖਾਂਡੇ ਲੇਕਿਨ ਹਾਥੀ ਕੋਲ ਚੁਗੀ ਨਹੀਂ ਜਾਂਦੀ, ਕਿਉਂਕਿ ਉਹ ਹੰਕਾਰ ਦਾ ਇੱਕ ਨਿਸ਼ਾਨੀ ਹੈ, ਉਹਦੀ ਸੁੰਡ ਕਿਸ ਤਰ੍ਹਾਂ ਉਹ ਖੰਡ ਨੂੰ ਚੁੱਕੇਗੀ। ਲੇਕਿਨ ਕੀੜੀ ਉਸ ਰੇਤ ਚੋਂ ਵੀ ਖੰਡ ਚੁੱਕ ਕੇ ਖਾ ਲਏਗੀ। ਕਬੀਰ ਕਹਿੰਦਾ ਤੂੰ ਨੰਨੀ ਕੀੜੀ ਬਣ, ਅਗਰ ਤੂੰ ਰੇਤ ਦੇ ਵਿੱਚੋਂ ਖੰਡ ਖਾਣੀ ਹੈ, ਹਲੀਮ ਬਣ। ਇਹ ਨਹੀਂ ਮਤਲਬ ਵੀ ਹੁਣ ਤੁਸੀਂ ਮਿੱਟੀ ਚੋਂ ਚੀਨੀ ਚੁੱਕ ਕੇ ਖਾਓਗੇ, ਨਹੀਂ, ਅੰਦਰ ਇਹ ਸਾਰੀਆਂ ਗੱਲਾਂ ਅੰਦਰ ਘਟਦੀਆਂ ਪਈਆਂ ਨੇ। ਜੋ ਬਾਣੀ ਤੁਸੀਂ ਸਹਿਜੋ ਬਾਈ ਦੀ ਸੁਣੀ ਹੈ ਵੀ ਜਿੰਨਾ ਨੰਨਾ ਬਣੇਗਾ ਉਤਨਾ ਹੀ ਤੂੰ ਉਸ ਤੇਰੀ ਜਿਹੜੀ ਆਤਮਾ ਬਲ ਪਕੜੇਗੀ, ਔਰ ਉਸ ਸ਼ਕਤੀ ਦੇ ਨਾਲ ਮਿਲ ਕੇ ਤੂੰ ਖੋ ਜਾਏਗਾ। ਲਓ ਸਤਿਗੁਰੂ।